ਕੋਈ ਪਟਾਕਾ ਬੰਦ ਨਹੀਂ ਹੋਇਆ, ਤੁਹਾਨੂੰ ਸਭ ਨੂੰ ਪਤਾ ਸਾਰੇ ਸ਼ਹਿਰ ਵਿੱਚ ਪਟਾਕਾ ਚੱਲਦਾ ਰਿਹਾ। ਅੰਬਰਸਰ ਵਾਲੇ ਐਡੀ ਵੱਡੀ ਘਟਨਾ ਹੋ ਗਈ ਹੈ, ਲੋਕੀ ਕਹਿੰਦੇ ਦੀਵਾਲੀ ਨਹੀਂ ਮਨਾਵਾਂਗੇ ਬਿਨਾਂ ਇਸ ਬਾਜੀ ਤੋਂ। ਪ੍ਰਦੂਸ਼ਣ ਕਰਕੇ ਕੀ ਕੀਤਾ ਸਰਕਾਰ ਨੇ? ਸਰਕਾਰ ਕੁਛ ਨਹੀਂ ਕਰਦੀ ਬਈ, ਬਸ ਬਰਬਾਦ ਹੋਣ ਡੇ ਅੰਬਰਸਰ ਦੇ ਲੋਕੀ, ਕੱਖ ਨਹੀਂ ਕਰਦੇ ਬਸ। ਅੰਮ੍ਰਿਤਸਰ ਦੀ ਦੇਵੀ ਵਾਲੀ ਗਲੀ 'ਚ ਸਥਿਤ 3 ਮੰਜ਼ਿਲਾ ਘਰ ਨੂੰ ਆਤਿਸ਼ਬਾਜ਼ੀ ਕਰਨ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਨੇ ਦੱਸਿਆ ਕਿ ਇੱਕ ਆਤਿਸ਼ਬਾਜ਼ੀ ਉੱਡਦੀ ਹੋਈ ਆਈ ਤੇ ਉਹਨਾਂ ਦੇ ਘਰ ਦੀਆਂ ਸਾਰੀਆਂ ਖੁਸ਼ੀਆਂ ਉਡਾ ਕੇ ਲੈ ਗਈ। ਉਹਨਾਂ ਦੱਸਿਆ ਕਿ ਜਿਸ ਸਮੇਂ ਘਰ ਨੂੰ ਅੱਗ ਲੱਗੀ ਸੀ ਉਸ ਸਮੇਂ ਉਸਦੀ ਬੇਟੀ ਘਰ ਵਿੱਚ ਇਕੱਲੀ ਸੀ, ਪਰ ਗਨੀਮਤ ਰਹੀ ਕਿ ਉਹ ਅੱਗ ਤੋਂ ਬਚ ਗਈ। ਅੱਗ ਇੰਨੀ ਭਿਆਨਕ ਸੀ ਕਿ 3 ਮੰਜ਼ਿਲਾ ਘਰ ਦੇਖਦੇ ਹੀ ਦੇਖਦੇ ਸੜ ਕੇ ਸੁਆਹ ਹੋ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਪਹੁੰਚੇ ਪੁਲਿਸ ਕਰਮਚਾਰੀਆਂ, ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਅੱਗ ਨੂੰ ਬੁਝਾਇਆ। ਇਸ ਅੱਗ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀਆਂ ਕਰੀਬ 6 ਗੱਡੀਆਂ ਲੱਗ ਗਈਆਂ। ਇਸ ਤਬਾਰੀ ਅੰਦਰ ਕਮਰੇ ਚ ਆਈ ਹੈ ਤੇ ਅੱਗ ਲੱਗ ਗਈ ਹੈ। ਬੱਚੇ ਪਿੱਛੇ ਗਏ ਸੀ, ਕਮਰਾ ਸਾਰਾ ਸੱਤ ਕੇ ਸੜ ਗਿਆ ਇਸ ਤਬਾਰੀ ਨਾਲ। ਕੱਪੜੇ ਸਾਰੇ, ਬੈੱਡ, ਛੱਤਾਂ ਸਭ ਡਿੱਗ ਪਈ ਹੈ, ਕੁਛ ਨਹੀਂ ਬਚਿਆ। ਕੋਈ ਪਟਾਕਾ ਬੰਦ ਨਹੀਂ ਹੋਇਆ, ਤੁਹਾਨੂੰ ਸਭ ਨੂੰ ਪਤਾ ਸਾਰੇ ਸ਼ਹਿਰ ਵਿੱਚ ਪਟਾਕਾ ਚੱਲਦਾ ਰਿਹਾ। ਅੰਬਰਸਰ ਵਾਲੇ ਐਡੀ ਵੱਡੀ ਘਟਨਾ ਹੋ ਗਈ ਹੈ, ਲੋਕੀ ਕਹਿੰਦੇ ਦੀਵਾਲੀ ਨਹੀਂ ਮਨਾਵਾਂਗੇ ਬਿਨਾਂ ਇਸ ਬਾਜੀ ਤੋਂ। ਪ੍ਰਦੂਸ਼ਣ ਕਰਕੇ ਕੀ ਕੀਤਾ ਸਰਕਾਰ ਨੇ? ਸਰਕਾਰ ਕੁਛ ਨਹੀਂ ਕਰਦੀ ਬਈ, ਬਸ ਬਰਬਾਦ ਹੋਣ ਡੇ ਅੰਬਰਸਰ ਦੇ ਲੋਕੀ, ਕੱਖ ਨਹੀਂ ਕਰਦੇ ਬਸ। ਮੈਂ ਕੀ ਮੰਗ ਕਰਾਂ, ਇੱਕ ਤਾਂ ਸਰਕਾਰ ਨੇ ਮੁਆਵਜ਼ਾ ਮਿਲ ਜਾਵੇ ਜੇ ਕੁਛ ਹੋ ਸਕਦਾ, ਤੇ ਨਹੀਂ ਤੇ ਮੈਂ ਤੇ ਗਰੀਬ ਆਦਮੀ ਨੌਕਰੀ ਪੇਸ਼ੇ ਵਾਲਾ। ਅੰਮ੍ਰਿਤਸਰ ਦੇ ਵਿੱਚ ਜਿਹੜੀ ਇੱਥੇ ਸੀਡੀਓ ਦੇ ਲਾਗੇ ਗਲੀ ਦੇ ਵਿੱਚ ਅੱਜ ਤੋਂ ਹੁਣ ਤੋਂ ਘੰਟਾ ਕੁ ਪਹਿਲਾਂ 9 ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਸੀ ਵੀ ਸ਼ਾਮ ਸੁੰਦਰ ਉਹਨਾਂ ਦੇ ਘਰ ਦੇ ਇੱਕ ਇੱਥੇ ਜਿਹੜਾ ਗਲੀ ਦੇ ਵਿੱਚ 3 ਮੰਜ਼ਿਲਾ ਘਰ ਹੈ ਉਹਦੇ ਉੱਪਰਲੇ ਮੰਜ਼ਿਲ ਦੇ ਵਿੱਚ ਇੱਕ ਹਵਾਈ ਬਾਰੀ ਥਾਣੀ ਅੰਦਰ ਐਂਟਰ ਕਰਕੇ ਉੱਥੇ ਫਟ ਗਈ, ਜਿਹਦੇ ਕਰਕੇ ਉੱਥੇ ਪਏ ਕੱਪੜਿਆਂ ਦੇ ਵਿੱਚ ਅੱਗ ਲੱਗ ਗਈ ਹੈ। ਇਹ ਪ੍ਰੀਲਿਮਿਨਰੀ ਜਾਂਚ ਦੇ ਵਿੱਚ ਹੁਣ ਤੱਕ ਇਹ ਜਿਹੜਾ ਇੰਨਾ ਪਤਾ ਲੱਗਾ, ਬਾਕੀ ਅੱਗੇ ਫਾਇਰ ਬ੍ਰਿਗੇਡ ਡਿਪਾਰਟਮੈਂਟ ਵਾਲੇ ਲੱਗੇ ਹੋਏ ਨੇ, ਉਹ ਆਪਣੀ ਤਫਤੀਸ਼ ਦੇ ਵਿੱਚ ਜੋ ਵੀ ਜਾਂਚ ਦੇ ਵਿੱਚ ਸਾਹਮਣੇ ਆਏਗਾ ਉਹ ਦੱਸਣਗੇ। ਇਸ ਵਿੱਚ ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਉਹਨਾਂ ਦੇ ਉੱਪਰਲੀ ਮੰਜ਼ਿਲ ਦੇ ਵਿੱਚ ਅੱਗ ਕਾਫੀ ਫੈਲ ਜਾਣ ਕਰਕੇ ਉਹਨਾਂ ਦਾ ਕਾਫੀ ਉਸ ਚੀਜ਼ ਦਾ ਨੁਕਸਾਨ ਹੋਇਆ। ਅੱਗ 'ਤੇ ਕਾਬੂ ਪਾ ਲਿਆ ਗਿਆ ਹੈ ਅਤੇ ਫਿਰ ਵੀ ਫਾਇਰ ਬ੍ਰਿਗੇਡ ਵਾਲੇ ਜਿਹੜਾ ਲਾਸਟ ਆਪਣੇ ਉਸ ਚੀਜ਼ ਨੂੰ ਚੈੱਕ ਕਰ ਰਹੇ ਨੇ। ਆਤਿਸ਼ਬਾਜ਼ੀ ਚਲਾ ਕੇ ਹਾਸਲ ਕੀਤੀ 2 ਮਿੰਟ ਦੀ ਖੁਸ਼ੀ ਇਸ ਘਰ ਨੂੰ ਕਦੇ ਨਾ ਭੁੱਲਣ ਵਾਲਾ ਦੁੱਖ ਦੇ ਗਈ। ਇੱਕ ਝਟਕੇ 'ਚ ਜਿਸ ਦਾ ਸਭ ਕੁਛ ਬਰਬਾਦ ਹੋ ਜਾਵੇ ਉਹ ਰੋਵੇ ਨਾ ਤਾਂ ਹੋਰ ਕੀ ਕਰੇ। ਪਰ ਲੋਕ ਆਪਣੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਲਈ ਕਿਸੇ ਦੀ ਪਰਵਾਹ ਨਹੀਂ ਕਰਦੇ, ਚਾਹੇ ਉਹ ਵਾਤਾਵਰਣ ਹੋਵੇ ਜਾਂ ਫਿਰ ਕਿਸੇ ਦਾ ਆਸ਼ੀਆਨਾ। ਅੰਮ੍ਰਿਤਸਰ ਤੋਂ ਕੈਮਰਾਮੈਨ ਦੀਪਕ ਬਜਾਜ ਦੇ ਨਾਲ ਹਨੀ ਮਹਿਰਾ, ਜੀਵੇ ਪੰਜਾਬ TV।